सब तो पहला सत श्री अकाल जी सारिਆਂ ਨੂੰ स्वागत है जी तुहाडा अपने यूट्यूब चैनल एग्जाम जॉब हब ਦੇ ਵਿੱਚ। ਤੇ ਦੋਸਤੋ ਵੀਡੀਓ ਦੇ ਵਿੱਚ ਗੱਲ ਕਰਾਂਗੇ ਇੱਕ ਬਹੁਤ ਵੱਡੀ ਅਪਡੇਟ ਦੇ ਬਾਰੇ। ਤੇ ਇਹ ਅਪਡੇਟ ਹੈ ਜੀ ਕਲਰਕ ਭਰਤੀ ਦੇ ਜੋ ਟਾਈਪਿੰਗ ਟੈਸਟ ਕੰਡਕਟ ਹੋਣ ਵਾਲੇ ਨੇ ਉਸ ਦਾ ਐਡਮਿਟ ਕਾਰਡ ਜਾਰੀ ਹੋ ਚੁੱਕਿਆ ਹੈ। ਤੇ ਜਿਨ੍ਹਾਂ ਕੈਂਡੀਡੇਟ ਨੇ ਕਲਰਕ ਭਰਤੀ ਦਾ ਜੋ ਫਾਰਮ ਭਰਿਆ ਸੀ, ਜਿਵੇਂ ਕਿ ਕਲਰਕ ਦੇ ਵਿੱਚ ਬਹੁਤ ਸਾਰੀਆਂ ਜੋ ਪੋਸਟਾਂ ਸੀ, ਕਲਰਕ ਲੀਗਲ ਭਰਤੀ ਸੀ, ਕਲਰਕ ਕਮ ਡਾਟਾ ਐਂਟਰੀ ਆਪਰੇਟਰ, ਕਲਰਕ ਕੱਲੀ ਭਰਤੀ, ਕਲਰਕ ਆਈਟੀ ਤੇ ਕਲਰਕ ਅਕਾਊਂਟ ਦੀ ਜੋ ਭਰਤੀ ਹੈ ਉਸ ਦੇ ਐਡਮਿਟ ਕਾਰਡ ਜਾਰੀ ਹੋ ਚੁੱਕੇ ਨੇ ਟਾਈਪਿੰਗ ਟੈਸਟ ਵਾਸਤੇ। ਤੁਸੀਂ ਕਿਵੇਂ ਐਡਮਿਟ ਕਾਰਡ ਨੂੰ ਜੋ ਡਾਊਨਲੋਡ ਕਰ ਸਕਦੇ ਹੋ ਉਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ। ਤੇ ਉਸ ਤੋਂ ਪਹਿਲਾਂ ਪਲੀਜ਼ ਜੇਕਰ ਤੁਸੀਂ ਨਵੇਂ ਹੋ ਇਸ ਚੈਨਲ ਦੇ ਉੱਤੇ, ਵੀਡੀਓ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਚੱਲਦੇ ਹਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਅੱਜ ਦਾ ਹੀ ਥੋੜੀ ਦੇਰ ਪਹਿਲਾਂ ਦਾ ਜੋ ਨੋਟੀਫਿਕੇਸ਼ਨ ਹੈ ਜੋ PSSB ਦੀ ऑफिशियल ਵੈਬਸਾਈਟ ਤੇ ਆਇਆ ਹੈ। ਤੇ ਤੁਸੀਂ ਇਸ ਲਿੰਕ ਦੇ ਉੱਤੇ ਕਲਿੱਕ ਕਰੋਗੇ, ਇੱਕ ਨਵਾਂ ਪੇਜ ਓਪਨ ਹੋ ਜਾਵੇਗਾ। ਤੇ ਹੁਣ ਐਡਮਿਟ ਕਾਰਡ ਨੂੰ ਕਿਵੇਂ ਡਾਊਨਲੋਡ ਕਰਨਾ ਹੈ ਉਹ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਸਰਚ ਵਿਦ ਐਪਲੀਕੇਸ਼ਨ ਨੰਬਰ ਐਂਡ ਡੇਟ ਆਫ ਬਰਥ। ਜੇਕਰ ਤੁਹਾਡੇ ਕੋਲ ਐਪਲੀਕੇਸ਼ਨ ਨੰਬਰ ਹੈ ਅਤੇ ਡੇਟ ਆਫ ਬਰਥ ਨਾਲ ਤੁਸੀਂ ਫਾਰਮ ਨੂੰ ਇੱਥੇ ਆਪਣੇ ਐਡਮਿਟ ਕਾਰਡ ਨੂੰ ਸਰਚ ਕਰ ਸਕਦੇ ਹੋ। ਤੇ ਕੈਪਚਾ ਤੁਸੀਂ ਭਰਨਾ ਹੈ ਤੇ ਫਿਰ ਗੈਟ ਐਡਮਿਟ ਕਾਰਡ ਦੇ ਉੱਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਪਹਿਲਾਂ ਦੇਖ ਸਕਦੇ ਹੋ ਕਿ ਕਲਰਕ ਜੋ ਭਰਤੀ ਸੀ ਐਡਵਰਟਾਈਜ਼ਮੈਂਟ ਨੰਬਰ, ਕਲਰਕ ਆਈਟੀ, ਕਲਰਕ ਅਕਾਊਂਟ, ਕਲਰਕ ਕਮ ਡਾਟਾ ਐਂਟਰੀ ਆਪਰੇਟਰ ਤੇ ਕਲਰਕ ਲੀਗਲ ਦੀ ਭਰਤੀ ਹੈ ਉਸ ਦੇ ਐਡਮਿਟ ਕਾਰਡ ਜਾਰੀ ਹੋ ਚੁੱਕੇ ਨੇ। ਇਹ ਤਾਂ ਜੀ ਗੱਲ ਸੀ ਜੋ ਐਪਲੀਕੇਸ਼ਨ ਨੰਬਰ ਅਤੇ ਡੇਟ ਆਫ ਬਰਥ। ਜੇਕਰ ਤੁਹਾਡੇ ਕੋਲ ਐਪਲੀਕੇਸ਼ਨ ਨੰਬਰ ਨਹੀਂ ਹੈ ਤਾਂ ਤੁਸੀਂ ਫਿਰ ਵੀ ਆਪਣਾ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ, ਜਿਵੇਂ ਕਿ ਇੱਥੇ ਦਿੱਤਾ ਹੋਇਆ ਹੈ ਸਰਚ ਵਿਦ ਨੇਮ, ਫਾਦਰ ਨੇਮ ਐਂਡ ਡੇਟ ਆਫ ਬਰਥ। ਆਪਣੇ ਨੇਮ ਅਤੇ ਫਾਦਰ ਨੇਮ ਦੇ ਨਾਲ ਤੇ ਡੇਟ ਆਫ ਬਰਥ ਭਰ ਕੇ ਤੁਸੀਂ ਆਪਣਾ ਜੋ ਐਡਮਿਟ ਕਾਰਡ ਹੈ ਡਾਊਨਲੋਡ ਕਰ ਸਕਦੇ ਹੋ। ਜਿਵੇਂ ਕਿ ਇੱਥੇ ਤੁਸੀਂ ਆਪਣਾ ਜੋ ਨਾਮ ਭਰਨਾ ਹੈ, ਨਾਮ ਦੇ ਪਹਿਲੇ 3 ਅੱਖਰ ਭਰਨੇ ਹਨ, ਜਿਵੇਂ ਕਿ ਨਾਮ ਹੈ ਤੁਹਾਡਾ ਮਨਜੀਤ ਸਿੰਘ MAN। ਤੇ ਉਸ ਤੋਂ ਬਾਅਦ ਫਾਦਰ ਨੇਮ ਦੇ ਤੁਸੀਂ ਜੋ 3 ਅੱਖਰ ਭਰਨੇ ਹਨ, ਜਿਵੇਂ ਕਿ CHA, ਜੋ ਕਿ ਮੈਂ ਤੁਹਾਨੂੰ ਡੈਮੋ ਵਾਸਤੇ ਦੱਸ ਰਿਹਾ, ਤੁਸੀਂ ਇਵੇਂ ਨਾਮ ਭਰਨੇ ਹਨ। ਤੇ ਡੇਟ ਆਫ ਬਰਥ ਕਿਵੇਂ ਭਰਨੀ ਹੈ, ਇੱਥੇ ਤੁਹਾਡਾ ਜੋ ਡੇਟ ਆਫ ਬਰਥ ਆਵੇਗੀ ਤੇ ਉਸ ਤੋਂ ਬਾਅਦ ਜਿਵੇਂ ਕਿ ਤੁਹਾਡਾ ਦਿਨ ਤੇ ਮੰਥ, ਉਸ ਤੋਂ ਬਾਅਦ ਤੁਹਾਡਾ ਸਾਲ ਆ ਜਾਵੇਗਾ। ਤੇ ਉਵੇਂ ਤੁਸੀਂ ਡੇਟ ਆਫ ਬਰਥ ਭਰ ਦੇਣੀ ਹੈ ਤੇ ਕੈਪਚਾ ਕੋਡ ਐਜ਼ ਇਟ ਇਜ਼ ਭਰ ਦੇਣਾ ਹੈ ਇੱਥੇ ਤੇ ਗੈਟ ਐਡਮਿਟ ਕਾਰਡ ਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਤੁਸੀਂ ਤੁਹਾਡਾ ਜੋ ਐਡਮਿਟ ਕਾਰਡ ਹੈ ਡਾਊਨਲੋਡ ਹੋ ਜਾਵੇਗਾ। ਦੋਸਤੋ ਇਹ ਸੀ ਪੂਰੀ ਅੱਜ ਦੀ ਇਹ ਅਪਡੇਟ ਕਿ ਤੁਸੀਂ ਕਿਵੇਂ ਐਡਮਿਟ ਕਾਰਡ ਨੂੰ ਜੋ ਡਾਊਨਲੋਡ ਕਰ ਸਕਦੇ ਹੋ ਤੇ ਆਪਣਾ ਵੈਨਿਊ ਤੇ ਐਗਜ਼ਾਮ ਡੇਟ ਨੂੰ ਚੈੱਕ ਕਰ ਸਕਦੇ ਹੋ ਟਾਈਪਿੰਗ ਟੈਸਟ ਦੀ। ਤੇ ਇਸ ਤਰ੍ਹਾਂ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਮਿਲਦੇ ਹਾਂ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਜੈ ਹਿੰਦ, ਜੈ ਭਾਰਤ।